हेलो एवरीवन, फिर से एक नई वीडियो के साथ मैं हूं आपका होस्ट फारूक मसीह और अपने चैनल द जर्नी सीकर्स पे आप सबको खुशामदीद कहता हूं। दोस्तों, हर बार की तरह बड़ी ही इंफॉर्मेटिव वीडियो मैं आपके साथ शेयर करने वाला हूं कि किस तरीके से मुख्तलिफ ख्वाब लोग यूरोप में लेकर आते हैं और मुख्तलिफ तरीके वो इख्तियार करते हैं। कुछ लोग बाय फ्लाई आते हैं, कुछ लोग बाय डंकी लगाकर आते हैं और मुख्तलिफ रस्ते इख्तियार करते हैं। इसी तरीके से एक बड़ी इंस्पायरेशनल वीडियो मैं आपके साथ शेयर करने वाला हूं मेरे बहुत ही प्यारे दोस्त आमिर के साथ, जो कि पाकिस्तान से जिनका ताल्लुक है और अब कुछ अरसे से जो है वो जर्मनी में मुकीम है। लेकिन उनका सफर कुछ आसान नहीं रहा, जैसे कि आप डायरेक्ट किसी तरीके से यूरोप में बाय फ्लाई आ जाएं। उनका सफर कुछ ऐसा रहा है कि वो डंकी के जरिए आए थे, लेकिन डंकी के जरिए भी बहुत से मुख्तलिफ लोग हैं जो कि मुख्तलिफ तरीके से आते हैं और कुछ लोग इटली में, तुर्की में फंस जाते हैं और बिलाखर उनकी जिंदगी, पूरी जिंदगी जो है वो डिपोर्टिंग के साथ खत्म हो जाती है या उनको कोई डॉक्यूमेंट्स नहीं मिलते। लेकिन एक इंस्पायरेशनल वीडियो मैं आपके साथ लाया हूं जिसमें आमिर साहब ने किसी तरीके से तुर्की पहुंचे डंकी लगाकर और उसके बाद वो ग्रीस, यूनान जिसे कहते हैं, होते हुए और वो बालकन के कंट्री से बुल्गेरिया, सर्बिया से होते हुए, इसमें बहुत सारे यूरोप के छोटे छोटे कंट्री आते हैं और आज वो जर्मनी में डॉक्यूमेंट्स के साथ जर्मन लैंग्वेज बोलते हैं और अच्छे पेशे पे वो काम कर रहे हैं। तो दोस्तों, इस वीडियो में हम जानेंगे कि किस तरीके से ही उनका सफर रहा। मैं अपने चैनल पे आमिर साहब को दावत देता हूँ। जी आमिर साहब, आप अपनी जुबानी ही अपना कलाम बयान करें कि आपकी ये स्टोरी किस तरीके से रही जिससे बहुत से लोग फायदा पा सकते हैं, कि क्या ये तरीका अच्छा था और इससे और भी बहुत से तरीके हैं और किस तरीके से अगर जो लोग आ भी चुके हैं वो किस तरीके से एक अच्छे फ्यूचर को फिर भी परस्यू कर सकते हैं, किस तरीके से वो अपने डॉक्यूमेंट्स को लीगल कर सकते हैं। जी आमिर साहब, आपकी जुबानी। अस्सलाम वालेकुम, सत श्री अकाल, इस्लाम सारे भैन भरावों, उम्मीद रखने सारे सब खुशबाज होगे। मैं अपनी जिंदगी की स्टोरी बयान करना चाहना कि मैं डेंकी ला के आया। मैं तुर्की तो सॉरी पाकिस्तान तो ग्वादर आया कोयटे तो, ते कोयटे वेट किया कुछ दिन, उतों सानू उन्हें ग्वादर घल्या, ग्वादर आए सी ते उन्हें कहा जी तुहानू इत्थों असी राती डेंक पैदल लवानी है डेंकी। ठीक है जी, असी सारिया ने चने वगैरह पानी शानी अपने बैगों च ले लिया। असी तकरीबन पंजाबी सा, पंजी त्री पंजाबी सा, कुछ बिच पठान सन, वेट कर रहे डेंकी का। शाम का टाइम सी ते जिहड़े डेंकर सानू जाते सन समंदर ते वेख के आते हैं फौज फूज तो नहीं घूमती पई, ते उन्होंने कश्ती के पर सही करन दे सन, साफ करन दे सन। एक बंदा सिंधी से पुछता कि यार की गल है, तुसी ये की करते पे सी? तो भाई कोल वैसे गया जिस तरह भाई साढ़े लोगों आदत पुछन यार की कर रहे हो, तो उन्होंने पुछता बलोची को कि भाई ये की करते हो तुसी? फिर तो वह कहना कि यार असी साफ करन दे ते तुहानू असी शामी टैंकी लवानी थोड़ी देर तक। वह कहना मैं तो टैंकी नहीं लानी ये, कहना मेरे तो पांच बच्चे ने मैं तो मर जाऊँगा। कहना पानी का की पता, पानी समंदर कड़ा कि छोटा होंगे। ਉਹਨਾਂ ਉਹ ਬੰਦਾ ਦੂਜੇ ਬੰਦੇ ਨੂੰ ਉਹਨੇ ਦੱਸਿਆ ਕਿ ਇਹ ਤਾਂ ਦੂਸਰੇ ਬੰਦੇ ਨੂੰ ਵੀ ਖਰਾਬ ਕਰਦਾ ਪਿਆ, ਇਹਨੇ ਇੰਝ ਕਰਨਾ, ਇਹਨੇ ਸਾਰਿਆਂ ਦੇ ਬਦਜ਼ੇਨ ਕਰ ਛੱਡਣਾ, ਸਾਰਿਆਂ ਨੇ ਨਾ ਕਰ ਛੱਡਣੀ। ਉਹ ਬੰਦਾ ਗਿਆ ਅੰਦਰ ਛੁਰਾ ਲਿਆਇਆ ਕੱਢ ਕੇ, ਕਹਿੰਦਾ ਤੈਨੂੰ ਮੈਂ ਮਾਰ ਕੇ ਇੱਥੇ ਸਮੁੰਦਰ ਸੁੱਟ ਛੱਡਣਾ ਜੇ ਤੂੰ ਕਿ ਨਾਲ ਦਾ ਕੁਛ ਬੋਲਿਆ। ਅਤੇ ਉਹ ਬੰਦਾ ਚੁੱਪ ਕਰਕੇ ਬਹਿ ਗਿਆ, ਉਹਨਾਂ ਸਾਨੂੰ ਬਹਾਇਆ ਚੌਵੀ ਚੌਵੀ ਬੰਦੇ ਕਰਕੇ।
ਚੱਵੀ ਚੱਵੀ ਬੰਦੇ ਕਰਕੇ ਪਾਇਆ ਸਾਨੂੰ ਲੈ ਗਏ। ਦੋ ਕਿਸ਼ਤੀਆਂ ਦੋ ਰਾਹਾਂ 'ਚ ਹੋ ਗਈਆਂ, ਇੱਕ ਇੱਧਰ ਨੂੰ ਇੱਕ ਇੱਧਰ ਨੂੰ, ਦੋਵੇਂ ਹੋ ਗਈਆਂ ਅਤੇ ਅਸੀਂ ਟੁਰ ਪਏ। ਜੂੰ ਟੁਰੇ 2 ਘੰਟੇ ਲੰਘ ਗਏ, ਸਾਨੂੰ ਤਾਂ ਕਿਨਾਰਾ ਹੀ ਨਹੀਂ ਨਜ਼ਰ ਆਇਆ, ਇੰਨਾ ਵੱਡਾ ਸਮੁੰਦਰ, ਜੀਵਨੀ ਦਾ ਇੰਨਾ ਵੱਡਾ ਸਮੁੰਦਰ। ਬਚਦੇ ਬਚਾਉਂਦੇ ਫੌਜ ਤੋਂ, ਉੱਥੇ ਈਰਾਨ ਦੀ ਪੁਲਿਸ ਤੋਂ, ਫੌਜ ਤੋਂ ਕਰਦੇ ਕਰਾਉਂਦੇ ਅਸੀਂ ਈਰਾਨ ਪਹੁੰਚ ਗਏ। ਈਰਾਨ ਪਹੁੰਚ ਗਏ, ਜਿਹੜਾ ਏਜੰਟ ਸੀ ਉਹਨੂੰ ਮੈਂ ਕਿਹਾ ਕਿ ਭਾਈ ਜੀ ਉਹ ਕਿੱਥੇ ਨੇ, ਉਹ ਦੂਜੀ ਕਿਸ਼ਤੀ ਵਾਲੇ, ਮੈਂ ਕਿਹਾ ਉਹਦੇ, ਉਹ ਕਹਿੰਦਾ ਯਾਰ ਤੁਸੀਂ, ਤੁਹਾਨੂੰ ਇਹਦੇ ਨਾਲ ਕੀ ਲੈਣਾ ਦੇਣਾ, ਕਹਿੰਦਾ ਤੁਸੀਂ ਜਾਓ। ਟੁਰ ਗਏ ਸੀ, ਉੱਥੇ ਸੇਫ, ਉਹਨੂੰ ਕਹਿੰਦੇ ਨੇ ਜਿੱਥੇ ਬਈ ਇੱਕ ਘਰ ਜਿਹਾ ਹੁੰਦਾ ਉੱਥੇ ਸਾਰੇ ਜਮ੍ਹਾਂ ਹੁੰਦੇ ਨੇ। ਅਸੀਂ ਪਹੁੰਚ ਗਏ ਅਤੇ ਪਿੱਛੋਂ ਇੱਕ ਮੁੰਡਾ ਆਇਆ, ਉਹ ਕਹਿੰਦਾ ਉਹ ਤਾਂ ਸਾਰੇ ਮਰ ਗਏ ਨੇ, ਕਹਿੰਦਾ ਇੱਕ ਵੀ ਬੰਦਾ ਨਹੀਂ ਬਚਿਆ, ਇੱਕ ਬੰਦਾ ਨਹੀਂ ਬਚਿਆ। ਅਸੀਂ ਬੈਠੇ ਹਾਂ ਉੱਥੇ ਅਤੇ ਵੇਟ ਕਰ ਰਿਹਾ ਹੁਣ ਸਾਨੂੰ ਅੱਗੇ ਲੈ ਕੇ ਜਾਣਗੇ। ਇੱਕ ਬੰਦਾ ਆਇਆ ਸਿੰਧੀ, ਬਹਾਵਲ ਹੈ ਸਿੰਧੀ, ਬਹਾਵਲਪੁਰ ਰਹਿੰਦਾ ਸੀ। ਉਹ ਆਇਆ ਅਤੇ ਉਹ ਰੋਈ ਜਾਏ, ਤਕਰੀਬਨ ਉਹਦੀ 40 ਸਾਲ ਦੀ ਉਮਰ ਹੋਣੀ ਹੈ ਘੱਟੋ ਘੱਟ, ਅਤੇ ਉਹ ਰੋਈ ਜਾਏ ਰੋਈ ਜਾਏ। ਮੈਂ ਕਿਹਾ ਭਾਈ ਜੀ ਕੀ ਗੱਲ ਹੈ, ਕਹਿੰਦਾ ਯਾਰ ਮੇਰੇ ਨਾਲ ਦੇ ਸਾਰੇ ਮਰ ਗਏ ਨੇ ਅਤੇ ਕਹਿੰਦਾ ਮੈਂ ਬਚ ਗਿਆ ਵਾਂ, ਅਤੇ ਕਹਿੰਦਾ ਮੇਰੀ ਘਰ ਗੱਲ ਕਰਾ ਦਿਉ। ਘਰ, ਮੈਂ ਕਿਹਾ ਯਾਰ ਪੈਸੇ ਸਾਡੇ ਮੋਬਾਈਲ 'ਚ ਹੈ ਨੇ, ਘਰ 'ਤੇ ਗੱਲ ਕਰਾ ਦੇਣਾ। ਅਤੇ ਉਹਨੇ ਆਪਣੇ ਭਰਾ ਨੂੰ ਫੋਨ ਕੀਤਾ, ਉਹ ਭਰਾ ਕਹਿੰਦਾ ਤੇਰਾ ਤਾਂ ਉਹਨੇ 10ਵਾਂ ਕਰਾ ਦਿੱਤਾ, ਉਹਨੇ 40ਆ ਵੀ ਕਰਨ ਵਾਲੇ ਨੇ ਤੇਰਾ। ਉਹਨਾਂ ਘਰ ਖਤਮ ਖੁਤਮ, ਉਹਦੇ ਆਖਣ ਪਏ ਦੇਗਾ ਸ਼ੇਗਾ ਪਏ, ਵਿਧਵਾ ਸ਼ਵਾ ਕਰਨ ਉਹਦੇ ਵਾਸਤੇ। ਕਿ ਉਹਨੇ ਜਦੋਂ ਭਰਾ ਨੂੰ ਦੱਸਿਆ ਅਤੇ ਜਦੋਂ ਉਹਦੀ ਮਾਂ ਨੂੰ ਪਤਾ ਲੱਗਾ ਕਿ ਬਈ ਮੁੰਡਾ ਸਾਡਾ ਮਰ ਗਿਆ, ਸਹਿਰੀ ਗੱਲ, 2-3 ਬੱਚੇ ਸਨ ਵਿਚਾਰੇ ਦੇ, ਉਹਦੀ ਮਾਂ ਉੱਥੇ ਪੈਰਾਂ 'ਤੇ ਵਿਚਾਰੀ ਮਰ ਗਈ। ਫਿਰ ਉਹਦੇ ਭਰਾ ਨੇ ਫੋਨ ਕਰਕੇ ਕਿਹਾ ਕਿ ਬਈ ਭਰਾ ਠੀਕ ਠਾਕ ਹੈ, ਬਚ ਗਿਆ ਵੇ, ਅਤੇ ਉਹ ਬਾਕੀ ਤਾਂ ਖੁਸ਼ ਹੋਏ। ਹੁਣ ਫਿਰ ਮਾਂ ਤਾਂ ਦੁਨੀਆ ਛੱਡ ਕੇ ਟੁਰ ਗਈ ਸੀ। ਬੰਦਾ ਕਹਿੰਦਾ ਭਾਅ ਜੀ ਬਹੁਤ ਮਿਹਰਬਾਨੀ, ਬਹੁਤ, ਕਹਿੰਦਾ ਮੈਂ ਜ਼ਿੰਦਗੀ 'ਚ ਕਹਿੰਦਾ ਮੇਰੇ ਵਾਸਤੇ ਅੱਜ ਤੁਸੀਂ ਗੱਲ ਕਰਾਈ ਹੈ ਨਾ, ਜਿਹੜੇ ਵਿੱਚ ਪੈਸੇ ਸਨ ਮੇਰੇ ਵਾਸਤੇ ਕਰੋੜਾਂ ਖਰਬਾਂ ਰੁਪਏ ਸਨ, ਤੁਸੀਂ ਮੇਰੀ ਬਹੁਤ ਮਦਦ ਕੀਤੀ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਅਸੀਂ ਕੋਈ ਗੱਲ ਨਹੀਂ ਮੇਰਾ ਭਰਾ। ਉਹ ਬੰਦੇ ਨੂੰ ਅਸੀਂ ਕਿਹਾ ਕਿ ਚੱਲ ਤੂੰ ਅੱਗੇ ਪਹਿਲੇ ਟੁਰ ਜਾ, ਅਸੀਂ ਬਾਅਦ 'ਚ ਟੁਰ ਜਾਵਾਂਗੇ। ਕਹਿੰਦਾ ਚਲੋ, ਅੱਗੇ ਆ ਗਏ ਸੀ ਤੁਰਕੀ, ਉਹ ਬੈਠੇ ਉੱਥੇ। ਉਹ ਬੰਦਾ ਆਖੇ ਹੁਣ ਮੈਂ ਤਾਂ ਪਾਕਿਸਤਾਨ ਵਾਪਸ ਜਾਣਾ। ਮੈਂ ਕਿਹਾ ਯਾਰ ਮਿਹਨਤ ਮਜ਼ਦੂਰੀ ਕਰਨ ਆਇਆ ਤਾਂ ਕੰਮ ਕਰ, ਕਹਿੰਦਾ ਨਹੀਂ ਮੈਂ ਤਾਂ ਭਾਈ ਵਾਪਸ ਜਾਣਾ। ਉਹ ਫਿਰ ਏਜੰਟਾ ਕਾਰ ਕਰਾ ਕੇ ਉਹਨੂੰ ਵਾਪਸ ਘਰ ਛੱਡਿਆ। ਅਸੀਂ ਅੱਗੇ ਆ ਗਏ, ਉੱਥੇ ਕੰਮ ਕੀਤਾ, ਬੰਦਾ ਇਹ ਲੱਭਾ, ਉਹ ਕਹਿੰਦਾ ਤੁਹਾਨੂੰ ਮੈਂ ਕੰਮ ਲਵਾਉਣਾ, ਅਤੇ ਤੁਹਾਨੂੰ ਮੈਂ ਕੰਮ ਲਵਾਉਣਾ $100 ਦਾ। ਉਹ $100 ਦਿੱਤਾ ਉਹਨੂੰ, ਇੱਕ ਜਗ੍ਹਾ ਕੰਮ ਲਵਾਇਆ, ਮਾਲਕ ਪੈਸੇ ਹੀ ਨਾ ਦਿੱਤੇ, ਹਫ਼ਤਾ ਸਾਡੇ ਕੋਲ ਆਇਆ। ਕਹਿੰਦਾ ਚਲੋ ਮੈਂ ਤੁਹਾਨੂੰ ਕਿਤੇ ਹੋਰ ਕੰਮ ਲਵਾਉਣਾ, ਕਿ ਚਲੋ ਠੀਕ ਹੈ। ਇੱਕ ਜਗ੍ਹਾ ਲੈ ਗਿਆ ਉਹ ਬੰਦਾ, ਕਹਿੰਦਾ ਜੀ ਮੈਂ ਬਹੁਤ ਨਾਇਸ ਆਦਮੀ ਹਾਂ, ਮੈਂ ਬਹੁਤ ਹੀ ਵਧੀਆ ਬੰਦਾ, ਮੈਂ ਤੈਨੂੰ ਦੁਪਹਿਰ ਦੀ ਰੋਟੀ ਵੀ ਦਾ ਕਰਾਂਗਾ। ਕਹਿੰਦਾ ਮੈਂ ਅੱਲਾਹ ਤੋਂ ਡਰਨਾ ਵਾ, ਮੈਂ ਕਦੀ ਕਿਸੇ ਦਾ ਹੱਕ ਨਹੀਂ ਖਾਧਾ। ਇਸਤੰਬੋਲ ਜਿਹੜਾ ਬਹੁਤ ਵੱਡਾ ਸ਼ਹਿਰ, ਉੱਥੇ ਬਹੁਤ ਲੋਕ ਪੈਸੇ ਖਾਂਦੇ ਨੇ, ਅਤੇ ਕਹਿੰਦਾ ਤੂੰ ਲੋਕ ਬਾਕੀ ਵੇਖੇ ਹੋਣੇ ਕਿ ਪੈਸੇ ਖਾਂਦੇ ਨੇ, ਪਰ ਮੈਂ ਤੇਰਾ 1 ਰੁਪਇਆ ਨਹੀਂ ਖਾਵਾਂਗਾ, ਮੇਰੇ 'ਤੇ ਹਰਾਮ ਹੋਏਗਾ। ਠੀਕ ਹੈ ਜੀ, ਜਿੰਨੇ ਮੁੰਡੇ ਸਾਂ ਸਾਰੇ ਅੱਗੇ ਪਿੱਛੇ ਕੰਮ ਲੱਗ ਗਏ, ਕੰਮ ਲੱਗ ਗਏ, ਅਤੇ ਮੈਂ ਸਾਲ ਕੰਮ ਕੀਤਾ, ਉਹ ਕਦੀ ਮੈਨੂੰ ਕਿਰਾਏ ਜੋਗੇ ਦੇ ਦੇ, ਕਦੀ ਖਾਣ ਜੋਗੇ, ਬਸ। ਮੈਂ ਕਿਹਾ ਮੈਂ ਨਹੀਂ ਕੰਮ ਕਰਨਾ। ਕਹਿੰਦਾ ਚਲੋ, ਮਾਲਕਣ ਆਈ ਉਹਦੇ ਨਾਲ ਗੱਲ ਕੀਤੀ, ਕਹਿੰਦੀ ਕੰਮ ਕਿਉਂ ਨਹੀਂ ਕਰਦਾ ਪਿਆ ਬਈ? ਮੈਂ ਕਿਹਾ ਇੰਨੇ ਸਾਲ ਹੋ ਗਏ ਮੈਨੂੰ ਇਸ ਤਰ੍ਹਾਂ ਕਰਦਾ ਪਿਆ, ਮੈਂ ਕਿਹਾ ਇੰਨੀ ਮੁਲਕ ਆਪਣਾ ਛੱਡ ਕੇ ਆਏ ਹਾਂ ਮਿਹਨਤ ਮਜ਼ਦੂਰੀ ਕਰਨ ਲਈ। ਕਹਿੰਦੀ ਇਹ ਠੀਕ ਹੈ, ਮੈਂ ਕਰਨੀ ਗੱਲ। ਕਹਿੰਦੀ ਤੈਨੂੰ ਸ਼ਰਮ ਨਹੀਂ ਆਉਂਦੀ? ਕਹਿੰਦੀ ਜੇ ਮੈਂ ਤੇਰੇ ਪੈਸੇ ਰੋਕ ਦਿਆਂ, ਤੈਨੂੰ ਪੈਸੇ ਨਾ ਦਾਂ ਤਾਂ ਕੀ ਕਰੇ ਤੂੰ? ਕਹਿੰਦਾ ਸ਼ਰਮ ਬੜੀ ਆਈ। ਕਹਿੰਦਾ ਨਹੀਂ ਨਹੀਂ ਗਲਤੀ ਹੋ ਗਈ, ਮੇਰੇ ਤੋਂ ਗਲਤੀ ਹੋ ਗਈ ਹੈ। ਉਹਨੇ ਪੈਸੇ ਦਿੱਤੇ, ਮੈਂ ਪੈਸੇ ਲੈ ਕੰਮ ਛੱਡ ਛੜਿਆ, ਕੰਮ ਛੱਡ ਛੜਿਆ। ਅਤੇ ਮੇਰਾ ਇੱਕ ਦੋਸਤ ਮਿਲ ਗਿਆ ਅਫਗਾਨੀ, ਮੇਰੇ ਨਾਲ ਪਾਕਿਸਤਾਨ ਰਹਿੰਦਾ ਸੀ ਵਿਚਾਰਾ, ਅਫਗਾਨਿਸਤਾਨ ਛੱਡ ਕੇ ਪਾਕਿਸਤਾਨ 'ਚ ਰਹਿੰਦੇ ਹਨ, ਚੋਰੀ ਠੀਕ ਹੈ। ਉਹ ਕਹਿੰਦਾ ਤੂੰ ਇੱਥੇ ਕਿੰਜ? ਮੈਂ ਕਿਹਾ ਯਾਰ ਮੈਂ ਨਾ ਆਇਆ ਵਾਂ, ਥੋੜ੍ਹੇ ਦਿਨ ਹੀ ਹੋਏ ਨੇ। ਕਹਿੰਦਾ ਚੱਲ ਮੇਰੇ ਨਾਲ। ਉਹ ਮੈਨੂੰ ਕਬਾੜਖਾਨੇ ਦੀ ਫੈਕਟਰੀ ਇੱਕ ਲੈ ਗਿਆ।
ਉੱਥੇ ਅਸੀਂ ਗਏ ਅਤੇ ਉੱਥੇ ਪਠਾਨ ਕਹਿੰਦੇ ਵੀ ਪੰਜਾਬੀ ਇੱਥੇ ਇੱਕ ਲਿਆਂਦਾ ਅਤੇ ਇੱਥੇ ਪੰਜਾਬੀ ਪੰਜਾਬੀ ਹੋ ਜਾਣੇ ਨੇ, ਇੰਝ ਕਰ ਤੂੰ ਇਹਨੂੰ ਕਿਤੇ ਹੋਰ ਘੱਲ ਦੇ। ਉਹ ਕਹਿੰਦਾ ਜੇ ਇਹ ਜਾਏਗਾ ਕਿਤੇ ਹੋਰ ਤਾਂ ਮੈਂ ਵੀ ਜਾਵਾਂਗਾ। ਉਹ ਕਹਿੰਦਾ ਚੱਲ ਠੀਕ ਹੈ ਰਵੋ। ਮੈਂ ਫਿਰ ਉੱਥੇ ਕੰਮ ਕੀਤਾ, ਕੁਝ ਸਾਲ ਖੰਡ ਲਾਇਆ, ਫਿਰ ਮੈਂ ਉੱਥੋਂ ਡੈਂਕੀ ਲਾਈ ਬਲਗਾਰੀਆ ਦੀ। ਬਲਗਾਰੀਆ ਆਏ 6 ਮਹੀਨੇ ਉੱਥੇ ਕੈਂਪ 'ਚ ਰਿਹਾ ਮੈਂ। ਉੱਥੇ ਸ਼ਾਮੀ ਕੇ ਨਾਲ ਦਾ 9 ਵਜੇ ਰੋਟੀ ਦੇ ਦੇਣ ਕਰਨ, ਸਾਰੀ ਰਾਤ ਔਖਾ, ਸਵੇਰੇ 8 ਵਜੇ ਉਠਾ ਦੇਣ ਕਰਨ, ਇੱਕ ਕਾਫੀ ਅਤੇ ਨਾਲ ਇੱਕ ਉਹ ਬ੍ਰੈਡ ਜੀ ਦੇ ਦੇਣ ਕਰਨ। ਉੱਥੇ 6 ਮਹੀਨੇ ਕੱਢੇ ਉਹਨਾਂ ਸਾਨੂੰ ਆਜ਼ਾਦ ਕੈਂਪ 'ਚ ਖੜਿਆ। ਉੱਥੇ ਅਸੀਂ ਆਏ, ਉੱਥੇ 2-3 ਪਾਕਿਸਤਾਨੀ ਆ ਸਾਡੇ ਨਾਲ, ਉਹ ਅੱਗੇ ਡੈਂਕੀ ਲਾਉਂਦੇ ਹਨ ਇਟਲੀ ਦੀ। ਉਹਨਾਂ ਨੂੰ ਕੀ ਕੀਤਾ, ਉਹਨਾਂ ਨੇ ਫੜ ਕੇ ਪਾਕਿਸਤਾਨ ਡਿਪੋਰਟ ਕਰ ਛੱਡਿਆ ਦੋਵਾਂ। ਅਸੀਂ ਕਿਹਾ ਯਾਰ ਸਾਡੇ ਨਾਲ ਹੀ ਬੰਦੇ ਆਏ, ਉਹ ਗਏ ਕਿੱਧਰ? ਉਹ ਪੁੱਛਿਆ ਉਹ ਬੰਦੇ ਨੂੰ, ਕਹਿੰਦੇ ਉਹ ਤਾਂ ਡਿਪੋਰਟ ਹੋ ਗਏ ਨੇ ਪਾਕਿਸਤਾਨ। ਕਿਹਾ ਚਲੋ। ਉੱਥੇ ਕੋਈ ਹਫ਼ਤਾ ਕੁ ਰਹੇ ਕੈਂਪ ਦੇ ਵਿੱਚ ਖੁੱਲ੍ਹੇ 'ਚ ਬੁਲਗਾਰੀਆ। ਉੱਥੇ ਵੇਖਿਆ ਸਿਸਟਮ ਤਾਂ ਉੱਥੋਂ ਗਿਆ, ਹੁਣ ਇੱਥੇ ਤਾਂ ਔਖਾ ਹੀ ਹੈ। ਮੇਰਾ ਹੁਣ ਆਈ ਡੀ ਕਾਰਡ ਵਗੈਰਾ ਵੀ ਲੈ ਲਿਆ, ਮੈਂ ਇਹਨੂੰ ਡਰ ਲੱਗਿਆ ਕਿਤੇ ਡਿਪੋਰਟ ਨਾ ਕਰ ਛੱਡਾਂ। ਉੱਥੋਂ ਨਿਕਲਿਆ ਮੈਂ ਅਤੇ ਬੁਲਗਾਰੀਆ ਤੋਂ ਸਰਬੀਆ, ਸਰਬੀਆ ਤੋਂ ਫਿਰ ਹੈਂਗਰੀ, ਹੈਂਗਰੀ ਤੋਂ ਫਿਰ ਆਸਟਰੀਆ, ਆਸਟਰੀਆ ਤੋਂ ਫਿਰ ਜਰਮਨ। 2014 'ਚ ਮੈਂ ਜਰਮਨ ਆਇਆ, 2014 ਜਰਮਨ ਆਇਆ, ਇੱਥੇ ਆ ਕੇ ਸਿਸਟਮ ਵੇਖਿਆ ਅਤੇ ਮੈਂ ਕਿਹਾ ਯਾਰ ਇੱਥੇ ਤਾਂ ਔਖਾ ਹੀ ਹੈ। ਹੁਣ ਲੈਂਗੁਏਜ ਵੀ ਐਡੀ ਔਖੀ ਸੀ, ਵੇਖੀ ਕਿ ਲੋਕ ਕੀ ਚਾਈਨੀਜ਼ ਬੋਲਦੇ ਨੇ, ਪਰ ਹੁਣ ਜਰਮਨ ਦੀ ਲੈਂਗੁਏਜ ਐਡੀ ਸੌਖੀ ਵੀ ਨਹੀਂ ਹੈ, ਇੰਗਲਿਸ਼ ਤਾਂ ਚੱਲਦੀ ਨਹੀਂ ਜਰਮਨ 'ਚ। ਕਿਹਾ ਚਲੋ ਠੀਕ ਹੈ ਵਹਿੰਦੇ ਹਾਂ। ਮੇਰੇ ਨਾਲ ਦੇ ਦੋਸਤ ਜਿਹੜੇ ਨੇ ਜਿਹੜੇ ਅਸੀਂ ਆਏ ਸਾਂ, ਉਹ ਦੂਜੇ ਤੋਂ ਇਟਲੀ ਟੁਰ ਗਏ, ਉਹਨੂੰ 3 ਮਹੀਨੇ ਬਾਅਦ 5-5 ਸਾਲ ਦੇ ਕਾਰਡ ਲੱਭ ਗਏ। ਕਿ ਚਲੋ 5-5 ਸਾਲ ਦੇ ਕਾਰਡ ਲੱਭ ਗਏ। ਉਹ ਜਦੋਂ ਉਹਨਾਂ ਕਾਰਡ ਸ਼ਾਰਟ ਲੈ ਲਏ, ਪਹਿਲੇ ਤਾਂ ਉਹਨਾਂ ਦੱਸਿਆ ਨਹੀਂ ਕਿ ਇਟਲੀ ਜਾ ਰਹੇ ਹਾਂ, ਕਿਉਂਕਿ ਹਰ ਬੰਦੇ ਨੂੰ ਆਪਣੀ ਆਪਣੀ ਹੁੰਦੀ ਹੈ ਇੱਥੇ। ਜਦੋਂ ਕਾਰਡ ਕੋਡ ਉਹਨਾਂ ਲੱਭ ਗਏ, ਫਿਰ ਉਹਨਾਂ ਕਿਹਾ ਜੀ ਸਾਨੂੰ ਤਾਂ ਕਾਰਡ ਲੱਭ ਗਏ ਨੇ, ਅਤੇ ਤੂੰ ਕਹਿੰਦੇ ਨੇ ਤੂੰ ਵੀ ਆਈ ਆ। ਮੈਂ ਕਹਿੰਦੀ ਯਾਰ ਜਰਮਨ 'ਚ ਹੀ ਵਹਿੰਦੇ ਆ ਸਿਸਟਮ, ਇੱਥੇ ਇੱਥੇ ਵੀ ਸਾਰੀ ਦੁਨੀਆ ਜਰਮਨ ਹੀ ਆਉਂਦੀ ਹੈ। ਉੱਥੇ ਇੱਥੇ ਫਿਰ ਵੇਖਿਆ ਹਿਸਾਬ ਕਿਤਾਬ, ਫਿਰ 2016 ਦੇ ਵਿੱਚ ਮੈਂ ਫਿਰ ਇਟਲੀ ਗਿਆ। ਇਟਲੀ ਗਿਆ ਅਤੇ ਉੱਥੇ ਕੋਈ ਮੈਨੂੰ ਕੋਈ ਸਿਸਟਮ ਨਾ ਲੱਭੇ, ਅਤੇ ਕੋਈ ਸਿਸਟਮ ਨਾ ਲੱਗੇ, ਫਿਰ ਮੈਂ ਕਿ ਨਾਲ ਹੀ ਦਾ ਰੋਡ 'ਤੇ ਪੂਰਾ ਮਹੀਨਾ। ਮੇਰੇ ਨਾਲ ਇੱਕ ਮੁੰਡਾ ਸੀ, ਦੋ, ਇੱਕ ਇੰਡੀਅਨ ਸੀ, ਇੰਡੀਅਨ ਸਿੰਘ ਸੀ ਮੁੰਡਾ, ਵਿੱਕੀ ਵਿੱਕੀ ਨਾਂ ਸੀ ਮੁੰਡੇ ਦਾ, ਅਤੇ ਇੱਕ ਪਾਕਿਸਤਾਨੀ ਸੀ, ਅਤੇ ਅਸੀਂ ਰੋਡ 'ਤੇ ਬਾਰਿਸ਼ ਬਰਫ਼ ਬੜਾ ਔਖਾ ਟਾਈਮ ਕੱਢਿਆ। ਇੱਕ ਦੋਸਤ ਸੀ ਪਾਕਿਸਤਾਨੀ ਵੀ ਇੱਥੇ ਰਹਿੰਦਾ ਸੀ ਸਾਡੇ ਨਾਲ, ਉਹਦੇ ਨੂੰ ਫੋਨ ਕੀਤਾ, ਉਹ ਕਹਿੰਦਾ ਯਾਰ ਇੱਥੇ ਆਇਓ ਕੈਂਪ 'ਚ, ਮੈਂ ਤੁਹਾਡਾ ਕੈਂਪ 'ਚ ਹੋਈਏਗਾ ਸਿਸਟਮ। ਠੀਕ ਠੀਕ ਹੈ, ਉੱਥੇ ਆ ਗਏ ਅਸੀਂ ਕੈਂਪ 'ਚ, ਟੁਰ ਗਏ। ਇੱਕ ਕੁ ਸਾਲ ਰਿਹਾ ਮੈਂ ਕੈਂਪ ਦੇ ਵਿੱਚ, ਮੈਂ ਕਿਹਾ ਯਾਰ ਪੇਪਰ ਇੱਥੇ ਵੀ ਔਖੇ ਨੇ। ਫਿਰ ਵਾਪਸ ਮੈਂ ਇਟਲੀ ਆ ਇਟਲੀ ਫਿਰ ਜਰਮਨ ਆ ਗਿਆ। ਇਟਲੀਓ ਮੈਂ ਉੱਥੇ ਟ੍ਰੇਨ 'ਚ ਟਿਕਟ ਲਈ, ਉਹ ਕਹਿੰਦੇ ਭਾਈ ਜੀ ਇੱਥੋਂ ਤੁਹਾਡੇ ਕੋਲ ਪਾਸਪੋਰਟ ਨਹੀਂ ਹੈ ਅਤੇ ਅਸੀਂ ਤਾਂ ਤੁਹਾਨੂੰ ਜਾਣ ਨਹੀਂ ਦੇਣਾ। ਸਵਿਟਜ਼ਰਲੈਂਡ ਦੀ ਟ੍ਰੇਨ ਸੀ, ਉਹਨਾਂ ਕਿਹਾ ਨਾ ਜੀ ਅਸੀਂ ਤਾਂ ਨਹੀਂ ਤੁਹਾਨੂੰ ਜਰਮਨ ਜਾਣ ਦੇਣਾ। ਮੈਂ ਕਿਹਾ ਯਾਰ ਇਹ ਤਾਂ ਬੜਾ ਔਖਾ ਹੋ ਗਿਆ ਸਿਸਟਮ, ਮੇਰੀ 350 ਯੂਰੋ ਦੀ ਟਿਕਟ ਜਿਹੜੀ ਜ਼ਾਇਆ ਹੋ ਗਈ। ਫਿਰ ਹੁਣ ਕਿਹਾ ਕੀ ਕਰੀਏ। ਫਿਰ ਇੱਕ ਬੰਦਾ ਲੱਭਾ, ਉਹ ਕਹਿੰਦਾ ਭਾਈ 400 ਯੂਰੋ ਲਾਵਾਂਗਾ, ਕਹਿੰਦਾ ਟੈਕਸੀ ਤਾਂ ਤੁਹਾਨੂੰ ਲਾਈ ਜਾਵਾਂਗੇ। ਕਿਹਾ ਚਲੋ। ਫਿਰ ਫੋਨ ਕੀਤਾ, 400 ਯੂਰੋ ਮੰਗਾਇਆ, 400 ਯੂਰੋ ਬੰਦੇ ਨੂੰ ਦਿੱਤਾ, ਉਹਨੇ ਫਿਰ ਜਰਮਨ ਲਿਆਂਦਾ। ਜਰਮਨ ਆਏ, ਫਿਰ ਵਾਪਸ ਫਿਰ ਇੱਥੇ ਫਿਰ ਨਵੇਂ ਸਿਰ ਤੋਂ ਜ਼ਿੰਦਗੀ ਸ਼ੁਰੂ ਕੀਤੀ। ਫਿਰ ਮੈਂ ਕਿ ਨਾਲ ਹੀ ਦਾ ਉੱਥੇ ਸੇਫ ਉਹਨੂੰ ਕਹਿੰਦੇ ਨੇ ਜਿੱਥੇ ਬਈ ਇੱਕ ਘਰ ਜਿਹਾ ਹੁੰਦਾ, ਉੱਥੇ ਸਾਰੇ ਜਮ੍ਹਾਂ ਹੁੰਦੇ ਨੇ। ਅਸੀਂ ਪਹੁੰਚ ਗਏ ਅਤੇ ਪਿੱਛੋਂ ਇੱਕ ਮੁੰਡਾ ਆਇਆ, ਉਹ ਕਹਿੰਦਾ ਉਹ ਤਾਂ ਸਾਰੇ ਮਰ ਗਏ ਨੇ, ਕਹਿੰਦਾ ਇੱਕ ਵੀ ਬੰਦਾ ਨਹੀਂ ਬਚਿਆ, ਇੱਕ ਬੰਦਾ ਨਹੀਂ ਬਚਿਆ। ਅਸੀਂ ਬੈਠੇ ਹਾਂ ਉੱਥੇ ਅਤੇ ਵੇਟ ਕਰ ਰਿਹਾ, ਹੁਣ ਸਾਨੂੰ ਅੱਗੇ ਲੈ ਕੇ ਜਾਣਗੇ। ਇੱਕ ਬੰਦਾ ਆਇਆ ਸਿੰਧੀ, ਬਹਾਵਲ ਹੈ ਸਿੰਧੀ, ਬਹਾਵਲਪੁਰ ਰਹਿੰਦਾ ਸੀ। ਉਹ ਆਇਆ ਅਤੇ ਉਹ ਰੋਈ ਜਾਏ, ਤਕਰੀਬਨ ਉਹਦੀ 40 ਸਾਲ ਦੀ ਉਮਰ ਹੋਣੀ ਹੈ ਘੱਟੋ ਘੱਟ,
ਤੇ ਉਹ ਰੋਈ ਜਾ ਮੈਂ ਕਿਹਾ ਭਾਈ ਜੀ ਕੀ ਗੱਲ ਹੈ, ਕਹਿੰਦਾ ਯਾਰ ਮੇਰੇ ਨਾਲ ਦੇ ਸਾਰੇ ਮਰ ਗਏ ਨੇ ਅਤੇ ਕਹਿੰਦਾ ਮੈਂ ਬਚ ਗਿਆ ਵਾਂ, ਅਤੇ ਕਹਿੰਦਾ ਮੇਰੀ ਘਰ ਗੱਲ ਕਰਾ ਦਿਉ। ਘਰ ਮੈਂ ਕਿਹਾ ਯਾਰ ਪੈਸੇ ਸਾਡੇ ਮੋਬਾਈਲ 'ਚ ਆਏ ਨੇ, ਘਰ ਤੇ ਗੱਲ ਕਰਾ ਦੇਣਾ। ਅਤੇ ਉਹਨੇ ਆਪਣੇ ਭਰਾ ਨੂੰ ਫੋਨ ਕੀਤਾ, ਉਹ ਭਰਾ ਕਹਿੰਦਾ ਤੇਰਾ ਤਾਂ ਉਹਨੇ 10ਵਾਂ ਕਰਾ ਦਿੱਤਾ, ਉਹਨੇ 40ਵਾਂ ਵੀ ਕਰਨ ਵਾਲੇ ਨੇ ਤੇਰਾ। ਉਹਨਾਂ ਘਰ ਖਤਮ ਖੁਤਮ ਉਹਦੇ ਆਖਣ ਪਏ ਦੇਗਾ ਸ਼ੇਗਾ ਪਏ ਵੀ ਦੁਆ ਸ਼ਵਾ ਕਰਨ ਉਹਦੇ ਵਾਸਤੇ। ਕਿ ਉਹਨੇ ਜਦੋਂ ਭਰਾ ਨੂੰ ਦੱਸਿਆ ਅਤੇ ਜਦੋਂ ਉਹਦੀ ਮਾਂ ਨੂੰ ਪਤਾ ਲੱਗਾ ਕਿ ਬਈ ਮੁੰਡਾ ਸਾਡਾ ਮਰ ਗਿਆ, ਜ਼ਹਿਰੀ ਗੱਲ ਦੋ ਤਿੰਨ ਬੱਚੇ ਸਨ ਵਿਚਾਰੇ ਦੇ, ਉਹਦੀ ਮਾਂ ਉੱਥੇ ਪੈਰਾਂ 'ਤੇ ਵਿਚਾਰੀ ਮਰ ਗਈ। ਫਿਰ ਉਹਦੇ ਭਰਾ ਨੇ ਫੋਨ ਕਰਕੇ ਕਿਹਾ ਕਿ ਬਈ ਭਰਾ ਠੀਕ ਠਾਕ ਹੈ, ਬਚ ਗਿਆ ਵੇ। ਅਤੇ ਉਹ ਬਾਕੀ ਤਾਂ ਖੁਸ਼ ਹੋਏ ਹੁਣ, ਫਿਰ ਮਾਂ ਤਾਂ ਦੁਨੀਆ ਛੱਡ ਕੇ ਟੁਰ ਗਈ ਸੀ। ਬੰਦਾ ਕਹਿੰਦਾ ਭਾਅ ਜੀ ਬਹੁਤ ਮਿਹਰਬਾਨੀ ਬਹੁਤ, ਕਹਿੰਦਾ ਮੈਂ ਜ਼ਿੰਦਗੀ 'ਚ ਕਹਿੰਦਾ ਮੇਰੇ ਵਾਸਤੇ ਅੱਜ ਤੁਸੀਂ ਗੱਲ ਕਰਾਈ ਹੈ ਨਾ, ਜਿਹੜੇ ਵਿੱਚ ਪੈਸੇ ਸਨ ਮੇਰੇ ਵਾਸਤੇ ਕਰੋੜਾਂ ਖਰਬਾਂ ਰੁਪਏ ਸਨ, ਤੁਸੀਂ ਮੇਰੀ ਬਹੁਤ ਮਦਦ ਕੀਤੀ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਅਸੀਂ ਕੋਈ ਗੱਲ ਨਹੀਂ ਮੇਰਾ ਭਰਾ। ਉਹ ਬੰਦੇ ਨੂੰ ਅਸੀਂ ਕਿਹਾ ਕਿ ਚੱਲ ਤੂੰ ਅੱਗੇ ਪਹਿਲੇ ਟੁਰ ਜਾ, ਅਸੀਂ ਬਾਅਦ 'ਚ ਟੁਰ ਜਾਵਾਂਗੇ। ਕਹਿੰਦਾ ਚਲੋ ਅੱਗੇ ਆ ਗਏ ਸੀ ਤੁਰਕੀ, ਉਹ ਬੈਠੇ ਉੱਥੇ। ਉਹ ਬੰਦਾ ਆਖੇ ਹੁਣ ਮੈਂ ਤਾਂ ਪਾਕਿਸਤਾਨ ਵਾਪਸ ਜਾਣਾ। ਮੈਂ ਕਿਹਾ ਯਾਰ ਮਿਹਨਤ ਮਜ਼ਦੂਰੀ ਕਰਨ ਆਇਆ ਤਾਂ ਕੰਮ ਕਰ। ਕਹਿੰਦਾ ਨਹੀਂ ਮੈਂ ਤਾਂ ਭਾਈ ਵਾਪਸ ਜਾਣਾ। ਉਹ ਫਿਰ ਏਜੰਡਾ ਕਾਲ ਕਰਾ ਕੇ ਉਹਨੂੰ ਵਾਪਸ ਘਰ ਛੱਡਿਆ। ਅਸੀਂ ਅੱਗੇ ਆ ਗਏ, ਉੱਥੇ ਕੰਮ ਕੀਤਾ। ਬੰਦਾ ਇਹ ਲੱਭਾ, ਉਹ ਕਹਿੰਦਾ ਤੁਹਾਨੂੰ ਮੈਂ ਕੰਮ ਲਵਾਉਣਾ, ਅਤੇ ਤੁਹਾਨੂੰ ਮੈਂ ਕੰਮ ਲਵਾਉਣਾ $100 ਦਾ। ਉਹ $100 ਦਿੱਤਾ ਉਹਨੂੰ, ਇੱਕ ਜਗ੍ਹਾ ਕੰਮ ਲਵਾਇਆ, ਮਾਲਕ ਪੈਸੇ ਹੀ ਨਾ ਦਿੱਤੇ, ਹਫ਼ਤਾ ਸਾਡੇ ਕੋਲ ਆਇਆ। ਕਹਿੰਦਾ ਚਲੋ ਮੈਂ ਤੁਹਾਨੂੰ ਕਿਤੇ ਹੋਰ ਕੰਮ ਲਵਾਉਣਾ। ਕਿ ਚਲੋ ਠੀਕ ਹੈ, ਇੱਕ ਜਗ੍ਹਾ ਲੈ ਗਿਆ ਉਹ ਬੰਦਾ। ਕਹਿੰਦਾ ਜੀ ਮੈਂ ਬਹੁਤ ਨਾਇਸ ਆਦਮੀ ਹਾਂ, ਮੈਂ ਬਹੁਤ ਹੀ ਵਧੀਆ ਬੰਦਾ, ਮੈਂ ਤੈਨੂੰ ਦੁਪਹਿਰ ਦੀ ਰੋਟੀ ਵੀ ਦਾਨ ਕਰਾਂਗਾ। ਕਹਿੰਦਾ ਮੈਂ ਅੱਲਾ ਤੋਂ ਡਰਨਾ ਵਾ, ਮੈਂ ਕਦੀ ਕਿਸੇ ਦਾ ਹੱਕ ਨਹੀਂ ਖਾਧਾ। ਇਸਤੰਬੋਲ ਜਿਹੜਾ ਬਹੁਤ ਵੱਡਾ ਸ਼ਹਿਰ, ਉੱਥੇ ਬਹੁਤ ਲੋਕ ਪੈਸੇ ਖਾਂਦੇ ਨੇ, ਅਤੇ ਕਹਿੰਦਾ ਤੂੰ ਲੋਕ ਬਾਕੀ ਵੇਖੇ ਹੋਣੇ ਕਿ ਪੈਸੇ ਖਾਂਦੇ ਨੇ, ਪਰ ਮੈਂ ਤੇਰਾ 1 ਰੁਪਇਆ ਨਹੀਂ ਖਾਵਾਂਗਾ, ਮੇਰੇ 'ਤੇ ਹਰਾਮ ਹੋਏਗਾ। ਠੀਕ ਹੈ ਜੀ, ਜਿੰਨੇ ਮੁੰਡੇ ਸਾਂ ਸਾਰੇ ਅੱਗੇ ਪਿੱਛੇ ਕੰਮ ਲੱਗ ਗਏ, ਅਤੇ ਮੈਂ ਸਾਲ ਕੰਮ ਕੀਤਾ, ਉਹ ਕਦੀ ਮੈਨੂੰ ਕਿਰਾਏ ਜੋਗੇ ਦੇ ਦੇ, ਕਦੀ ਖਾਣ ਜੋਗੇ, ਬਸ ਮੈਂ ਕਿਹਾ ਮੈਂ ਨਹੀਂ ਕੰਮ ਕਰਨਾ। ਕਹਿੰਦਾ ਚਲੋ, ਮਾਲਕਣ ਆਈ ਉਹਦੇ ਨਾਲ ਗੱਲ ਕੀਤੀ, ਕਹਿੰਦੀ ਕੰਮ ਕਿਉਂ ਨਹੀਂ ਕਰਦਾ ਪਿਆ ਬਈ? ਮੈਂ ਕਿਹਾ ਇੰਨੇ ਸਾਲ ਹੋ ਗਿਆ ਮੈਨੂੰ ਇਸ ਤਰ੍ਹਾਂ ਕਰਦਾ ਪਿਆ, ਮੈਂ ਕਿਹਾ ਇੰਨੀ ਮੁਲਕ ਆਪਣਾ ਛੱਡ ਕੇ ਆਏ ਹਾਂ ਮਿਹਨਤ ਮਜ਼ਦੂਰੀ ਕਰਨ ਲਈ। ਕਹਿੰਦੀ ਇਹ ਠੀਕ ਹੈ, ਮੈਂ ਕਰਨੀ ਗੱਲ। ਕਹਿੰਦੀ ਤੈਨੂੰ ਸ਼ਰਮ ਨਹੀਂ ਆਉਂਦੀ? ਕਹਿੰਦੀ ਜੇ ਮੈਂ ਤੇਰੇ ਪੈਸੇ ਰੋਕ ਦਿਆਂ, ਤੈਨੂੰ ਪੈਸੇ ਨਾ ਦਾਂ ਤਾਂ ਕੀ ਕਰੇ ਤੂੰ? ਕਹਿੰਦਾ ਸ਼ਰਮ ਬੜੀ ਆਈ। ਕਹਿੰਦਾ ਨਹੀਂ ਨਹੀਂ ਗਲਤੀ ਹੋ ਗਈ, ਮੇਰੇ ਤੋਂ ਗਲਤੀ ਹੋ ਗਈ ਹੈ। ਉਹਨੇ ਪੈਸੇ ਦਿੱਤੇ, ਮੈਂ ਪੈਸੇ ਲੈ ਕੰਮ ਛੱਡ ਛੜਿਆ। ਅਤੇ ਮੇਰਾ ਇੱਕ ਦੋਸਤ ਮਿਲ ਗਿਆ ਅਫਗਾਨੀ, ਮੇਰੇ ਨਾਲ ਪਾਕਿਸਤਾਨ ਰਹਿੰਦਾ ਸੀ ਵਿਚਾਰਾ, ਅਫਗਾਨਿਸਤਾਨ ਛੱਡ ਕੇ ਪਾਕਿਸਤਾਨ 'ਚ ਰਹਿੰਦੇ ਹਨ, ਚੋਰੀ ਠੀਕ ਹੈ। ਉਹ ਕਹਿੰਦਾ ਤੂੰ ਇੱਥੇ ਕਿੰਝ? ਮੈਂ ਕਿਹਾ ਯਾਰ ਮੈਂ ਨਾ ਆਇਆ ਵਾਂ, ਥੋੜ੍ਹੇ ਦਿਨ ਹੀ ਹੋਏ ਨੇ। ਕਹਿੰਦਾ ਚੱਲ ਮੇਰੇ ਨਾਲ। ਉਹ ਮੈਨੂੰ ਕਬਾੜਖਾਨੇ ਦੀ ਫੈਕਟਰੀ 'ਚ ਲੈ ਗਿਆ। ਉੱਥੇ ਅਸੀਂ ਗਏ ਅਤੇ ਉੱਥੇ ਪਠਾਨ ਕਹਿੰਦੇ ਵੀ ਪੰਜਾਬੀ ਇੱਥੇ ਇੱਕ ਲਿਆਂਦਾ, ਅਤੇ ਇੱਥੇ ਪੰਜਾਬੀ ਪੰਜਾਬੀ ਹੋਈ ਜਾਣੇ ਨੇ, ਇੰਝ ਕਰ ਤੂੰ ਇਹਨੂੰ ਕਿਤੇ ਹੋਰ ਘੱਲ ਦੇ। ਉਹ ਕਹਿੰਦਾ ਜੇ ਜਾਏਗਾ ਕਿਤੇ ਹੋਰ ਤਾਂ ਮੈਂ ਵੀ ਜਾਵਾਂਗਾ। ਉਹ ਕਹਿੰਦਾ ਚੱਲ ਠੀਕ ਹੈ ਰਵੋ। ਮੈਂ ਫਿਰ ਉੱਥੇ ਕੰਮ ਕੀਤਾ, ਕੋਈ ਸਾਲ ਖੰਡ ਲਾਇਆ, ਫਿਰ ਮੈਂ ਉੱਥੋਂ ਡੈਂਕੀ ਲਾਈ ਬਲਗਾਰੀਆ ਦੀ। ਬਲਗਾਰੀਆ ਆਏ, 6 ਮਹੀਨੇ ਉੱਥੇ ਕੈਂਪ 'ਚ ਰਿਹਾ ਮੈਂ। ਉੱਥੇ ਸ਼ਾਮੀ ਕਿ ਨਾਲ ਦਾ 9 ਵਜੇ ਰੋਟੀ ਦੇ ਦੇਣ ਕਰਨ, ਸਾਰੀ ਰਾਤ ਔਖਾ, ਸਵੇਰੇ 8 ਵਜੇ ਉਠਾ ਦੇਣ ਕਰਨ, ਇੱਕ ਕਾਫੀ ਅਤੇ ਨਾਲ ਇੱਕ ਉਹ ਬ੍ਰੈਡ ਜੀ ਦੇ ਦੇਣ ਕਰਨ। ਉੱਥੇ 6 ਮਹੀਨੇ ਕੱਢੇ ਉਹਨਾਂ ਸਾਨੂੰ ਆਜ਼ਾਦ ਕੈਂਪ 'ਚ ਖੜਿਆ। ਉੱਥੇ ਅਸੀਂ ਆਏ, ਉੱਥੇ 2-3 ਪਾਕਿਸਤਾਨੀ ਹਾਂ ਸਾਡੇ ਨਾਲ, ਉਹ ਅੱਗੇ ਟੈਂਕੀ ਲਾਉਂਦੇ ਹਨ ਇਟਲੀ ਦੀ। ਉਹਨਾਂ ਨੂੰ ਕੀ ਕੀਤਾ, ਉਹਨਾਂ ਨੇ ਫੜ ਕੇ ਪਾਕਿਸਤਾਨ ਡਿਪੋਰਟ ਕਰ ਛੱਡਿਆ ਦੁਬਾਰਾ। ਅਸੀਂ ਕਿਹਾ ਯਾਰ ਸਾਡੇ ਨਾਲ ਹੀ ਬੰਦੇ ਆਏ, ਉਹ ਗਏ ਕਿੱਧਰ? ਉਹ ਪੁੱਛਿਆ ਉਹ ਬੰਦੇ ਨੂੰ, ਕਹਿੰਦੇ ਉਹ ਤਾਂ ਡਿਪੋਰਟ ਹੋ ਗਏ ਨੇ ਪਾਕਿਸਤਾਨ। ਕਿਹਾ ਚਲੋ, ਉੱਥੇ ਕੋਈ ਹਫ਼ਤਾ ਕੁ ਰਹੇ ਕੈਂਪ ਦੇ ਵਿੱਚ ਖੁੱਲ੍ਹੇ 'ਚ ਬੁਲਗਾਰੀਆ। ਉੱਥੇ ਵੇਖਿਆ ਸਿਸਟਮ ਤਾਂ ਉੱਥੋਂ, ਕਿਹਾ ਹੁਣ ਇੱਥੇ ਤਾਂ ਔਖਾ ਹੀ ਹੈ। ਮੇਰਾ ਹੁਣ ਆਈ ਡੀ ਕਾਰਡ ਵਗੈਰਾ ਵੀ ਲੈ ਲਿਆ, ਮੈਂ ਇਹਨੂੰ ਡਰ ਲੱਗਿਆ ਕਿਤੇ ਡਿਪੋਰਟ ਨਾ ਕਰ ਛੱਡਾਂ।
ਉੱਥੋਂ ਨਿਕਲਿਆ ਮੈਂ ਅਤੇ ਬੁਲਗਾਰੀਆ ਤੋਂ ਸਰਬੀਆ, ਸਰਬੀਆ ਤੋਂ ਫਿਰ ਹੈਂਗਰੀ, ਹੈਂਗਰੀ ਤੋਂ ਫਿਰ ਆਸਟਰੀਆ, ਆਸਟਰੀਆ ਤੋਂ ਫਿਰ ਜਰਮਨ। 2014 'ਚ ਮੈਂ ਜਰਮਨ ਆਇਆ, 2014 ਜਰਮਨ ਆਇਆ, ਇੱਥੇ ਆ ਕੇ ਸਿਸਟਮ ਵੇਖਿਆ ਅਤੇ ਮੈਂ ਕਿਹਾ ਯਾਰ ਇੱਥੇ ਤਾਂ ਔਖਾ ਹੀ ਹੈ। ਹੁਣ ਲੈਂਗੁਏਜ ਵੀ ਐਡੀ ਔਖੀ ਸੀ, ਵੇਖੀ ਕਿ ਲੋਕ ਕੀ ਚਾਈਨੀਜ਼ ਬੋਲਦੇ ਨੇ, ਪਰ ਹੁਣ ਜਰਮਨ ਦੀ ਲੈਂਗੁਏਜ ਐਡੀ ਸੌਖੀ ਵੀ ਨਹੀਂ ਹੈ, ਇੰਗਲਿਸ਼ ਤਾਂ ਚੱਲਦੀ ਨਹੀਂ ਜਰਮਨ 'ਚ। ਕਿਹਾ ਚਲੋ ਠੀਕ ਹੈ ਵਹਿੰਦੇ ਹਾਂ। ਮੇਰੇ ਨਾਲ ਦੇ ਦੋਸਤ ਜਿਹੜੇ ਨੇ ਜਿਹੜੇ ਸੀ ਆਏ ਸਾਂ, ਉਹ ਦੂਜੇ ਤੋਂ ਇਟਲੀ ਟੁਰ ਗਏ, ਉਹਨਾਂ ਨੂੰ 3 ਮਹੀਨੇ ਬਾਅਦ 5-5 ਸਾਲ ਦੇ ਕਾਰਡ ਲੱਭ ਗਏ। ਕਿ ਚਲੋ 5-5 ਸਾਲ ਦੇ ਕਾਰਡ ਲੱਭ ਗਏ, ਉਹ ਜਦੋਂ ਉਹਨਾਂ ਕਾਰਡ ਸ਼ਾਰਟ ਲੈ ਲਏ, ਪਹਿਲੇ ਤਾਂ ਉਹਨਾਂ ਦੱਸਿਆ ਨਹੀਂ ਕਿ ਇਟਲੀ ਜਾ ਰਹੇ ਹਾਂ, ਕਿਉਂਕਿ ਹਰ ਬੰਦੇ ਨੂੰ ਆਪਣੀ ਆਪਣੀ ਹੁੰਦੀ ਹੈ ਇੱਥੇ। ਜਦੋਂ ਕਾਰਡ ਕੋਡ ਉਹਨਾਂ ਲੱਭ ਗਏ, ਫਿਰ ਉਹਨਾਂ ਕਿਹਾ ਜੀ ਸਾਨੂੰ ਤਾਂ ਕਾਰਡ ਲੱਭ ਗਏ ਨੇ, ਅਤੇ ਤੂੰ ਕਹਿੰਦੇ ਨੇ ਤੂੰ ਵੀ ਆਈ ਆ। ਮੈਂ ਕਹਿੰਦਾ ਯਾਰ ਜਰਮਨ 'ਚ ਹੀ ਵਹਿੰਦੇ ਆ ਸਿਸਟਮ, ਇੱਥੇ ਇੱਥੇ ਵੀ ਸਾਰੀ ਦੁਨੀਆ ਜਰਮਨ ਹੀ ਆਉਂਦੀ ਹੈ। ਉੱਥੇ ਇੱਥੇ ਫਿਰ ਵੇਖਿਆ ਹਿਸਾਬ ਕਿਤਾਬ, ਫਿਰ 2016 ਦੇ ਵਿੱਚ ਮੈਂ ਫਿਰ ਇਟਲੀ ਗਿਆ, ਇਟਲੀ ਗਿਆ ਅਤੇ ਉੱਥੇ ਕੋਈ ਮੈਨੂੰ ਕੋਈ ਸਿਸਟਮ ਨਾ ਲੱਭੇ, ਅਤੇ ਕੋਈ ਸਿਸਟਮ ਨਾ ਲੱਗੇ, ਫਿਰ ਮੈਂ ਕਿ ਨਾਲ ਹੀ ਦਾ ਰੋਡ 'ਤੇ ਪੂਰਾ ਮਹੀਨਾ, ਮੇਰੇ ਨਾਲ ਇੱਕ ਮੁੰਡਾ ਸੀ, ਦੋ, ਇੱਕ ਇੰਡੀਅਨ ਸੀ, ਇੰਡੀਅਨ ਸਿੰਘ ਸੀ ਮੁੰਡਾ, ਵਿੱਕੀ ਵਿੱਕੀ ਨਾਂ ਸੀ ਮੁੰਡੇ ਦਾ, ਅਤੇ ਇੱਕ ਪਾਕਿਸਤਾਨੀ ਸੀ, ਅਤੇ ਅਸੀਂ ਰੋਡ 'ਤੇ ਬਾਰਿਸ਼ ਬਰਫ਼ ਬੜਾ ਔਖਾ ਟਾਈਮ ਕੱਢਿਆ। ਇੱਕ ਦੋਸਤ ਸੀ ਪਾਕਿਸਤਾਨੀ, ਇੱਥੇ ਰਹਿੰਦਾ ਸੀ ਸਾਡੇ ਨਾਲ, ਉਹਦੇ ਨੂੰ ਫੋਨ ਕੀਤਾ, ਉਹ ਕਹਿੰਦਾ ਯਾਰ ਇੱਥੇ ਆਇਓ ਕੈਂਪ 'ਚ, ਮੈਂ ਤੁਹਾਡਾ ਕੈਂਪ 'ਚ ਹੋਈਏਗਾ ਸਿਸਟਮ। ਠੀਆ ਠੀਕ ਹੈ, ਉੱਥੇ ਆ ਗਏ ਅਸੀਂ ਕੈਂਪ 'ਚ, ਟੁਰ ਗਏ, ਇੱਕ ਕੁ ਸਾਲ ਰਿਹਾ ਮੈਂ ਕੈਂਪ ਦੇ ਵਿੱਚ। ਮੈਂ ਕਿਹਾ ਯਾਰ ਪੇਪਰ ਇੱਥੇ ਵੀ ਔਖੇ ਹੀ ਨੇ। ਫਿਰ ਵਾਪਸ ਮੈਂ ਇਟਲੀ ਆ, ਇਟਲੀ ਫਿਰ ਜਰਮਨ ਆ ਗਿਆ। ਇਟਲੀਓ ਮੈਂ ਉੱਥੇ ਟ੍ਰੇਨ 'ਚ ਟਿਕਟ ਲਈ, ਉਹ ਕਹਿੰਦੇ ਭਾਈ ਜੀ ਇੱਥੋਂ ਤੁਹਾਡੇ ਕੋਲ ਪਾਸਪੋਰਟ ਨਹੀਂ ਹੈ ਅਤੇ ਅਸੀਂ ਤਾਂ ਤੁਹਾਨੂੰ ਜਾਣ ਨਹੀਂ ਦੇਣਾ। ਸਵਿਟਜ਼ਰਲੈਂਡ ਦੀ ਟ੍ਰੇਨ ਸੀ, ਉਹਨਾਂ ਕਿਹਾ ਨਾ ਜੀ ਅਸੀਂ ਤਾਂ ਨਹੀਂ ਤੁਹਾਨੂੰ ਜਰਮਨ ਜਾਣ ਦੇਣਾ। ਮੈਂ ਕਿਹਾ ਯਾਰ ਇਹ ਤਾਂ ਬੜਾ ਔਖਾ ਹੋ ਗਿਆ ਸਿਸਟਮ, ਮੇਰੀ 350 ਯੂਰੋ ਦੀ ਟਿਕਟ ਜਿਹੜੀ ਜ਼ਾਇਆ ਹੋ ਗਈ। ਫਿਰ ਹੁਣ ਕਿ ਕੀ ਕਰੀਏ। ਫਿਰ ਇੱਕ ਬੰਦਾ ਲੱਭਾ, ਉਹ ਕਹਿੰਦਾ ਭਾਈ 400 ਯੂਰੋ ਲਾਂਗਾ, ਕਹਿੰਦਾ ਟੈਕਸੀ ਤਾਂ ਤੁਹਾਨੂੰ ਲਾਈ ਜਾਵਾਂਗੇ। ਕਿਹਾ ਚਲੋ, ਫਿਰ ਫੋਨ ਕੀਤਾ, 400 ਯੂਰੋ ਮੰਗਾਇਆ, 400 ਯੂਰੋ ਬੰਦੇ ਨੂੰ ਦਿੱਤਾ, ਉਹਨੇ ਫਿਰ ਜਰਮਨ ਲਿਆਂਦਾ, ਜਰਮਨ ਆਏ, ਫਿਰ ਵਾਪਸ, ਫਿਰ ਇੱਥੇ ਫਿਰ ਨਵੇਂ ਸਿਰ ਤੋਂ ਜ਼ਿੰਦਗੀ ਸ਼ੁਰੂ ਕੀਤੀ। ਫਿਰ ਵਾਪਸ ਜਰਮਨ ਮੈਂ ਆਇਆ, ਇੱਥੇ ਆ ਕੇ ਫਿਰ ਸਕੂਲ ਕੀਤਾ, ਬੇਅੰਸ ਕੀਤਾ, ਫਿਰ ਕੰਮ ਸਿੱਖਿਆ ਇੱਥੇ ਇੰਡੀਅਨ ਰੈਸਟੋਰੈਂਟ 'ਤੇ, ਫਿਰ ਇੰਡੀਅਨ ਖਾਣਿਆਂ ਦਾ ਕੰਮ ਸਿੱਖਿਆ, ਕੁੱਕ ਸ਼ੇਫ ਦਾ। ਫਿਰ ਬਸ ਫਿਰ ਸਭ ਕੁਝ ਸੈੱਟ ਹੋ ਗਿਆ, ਪਰ ਇੱਥੇ ਇੱਕ ਬਾਈ ਏਅਰ ਆਓ ਜਾਂ ਤੁਸੀਂ ਵੀਜ਼ਿਆਂ 'ਤੇ ਆਓ, ਇਹ ਬਹੁਤ ਔਖਾ ਵੇ, ਐਡਾ ਸੌਖਾ ਨਹੀਂ ਜਰਮਨ ਦੇ ਵਿੱਚ ਸੈਟਲ ਹੋਣਾ। ਅਤੇ ਉਹ ਦੂਸਰੇ ਨੰਬਰ 'ਤੇ ਗੱਲ ਹੈ ਕਿ ਇੱਥੇ ਬਹੁਤ ਜ਼ਿਆਦਾ ਲੋਕਾਂ ਦੀ ਲੋੜ ਹੈ, ਲੇਕਿਨ ਬਾਈ ਏਅਰ ਆਓ, ਡਾਕਟਰ ਦੀ, ਇੰਜੀਨੀਅਰ ਦੀ, ਨਰਸਿੰਗ ਦੀ, ਨਰਸਿੰਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਅਤੇ ਐਡਾ ਸੌਖਾ ਨਹੀਂ ਹੈ ਟੈਂਕੀ ਲਾ ਕੇ, ਅਤੇ ਕੋਈ ਵੀ ਟੈਂਕੀ ਲਾ ਕੇ ਨਾ ਉਹ ਠੀਕ ਹੈ। ਇਹੀ ਸਾਰਿਆਂ ਨੂੰ ਰਿਕੁਐਸਟ ਹੈ, ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਲਾਮ ਅਲੈਕੁਮ। दोस्तों आज की वीडियो में हम सबको एक बहुत ही बायस सबक मिला होगा कि किस तरीके से यूरोप आना चाहिए और लीगल एंट्री का क्या मतलब होता है और इलीगल एंट्री का क्या मतलब होता है। दोस्तों मजीद ऐसी इन्फॉर्मेटिव वीडियोस के लिए आप मेरे चैनल को लाइक, सब्सक्राइब और शेयर करना ना भूलिए। और कोई भी टॉपिक अगर आपको मेरे चैनल से रिलेटेड मिलता है, आप मुझे कमेंट बॉक्स में कमेंट कर सकते हैं। आप मेरे फेसबुक हैंडल द जर्नी सीकर्स के ऊपर आप मुझे डायरेक्टली कॉन्टेक्ट कर सकते हैं। थैंक यू वेरी मच। Goodbye.